ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube ਚੈਨਲ ਇੰਦਰਜੀਤ ਸਿੰਘ ਟਰਬਨ ਹੱਬ 'ਤੇ। ਕੁਝ ਦਿਨਾਂ ਤੋਂ ਮੈਂ ਆਪਣੇ ਚੈਨਲ 'ਤੇ ਜੰਗੀ ਦਮਾਲੇ ਦੀ ਸ਼ਾਰਟਸ ਵੀਡੀਓ ਪਾ ਰਿਹਾ ਸੀ। ਤੁਸੀਂ ਉਹਨੂੰ ਬਹੁਤ ਪਸੰਦ ਕਰ ਰਹੇ ਹੋ ਅਤੇ ਬਹੁਤ ਪਿਆਰ ਵੀ ਕਰ ਰਹੇ ਹੋ, ਅਤੇ ਇੰਨਾ ਪਿਆਰ ਸਤਿਕਾਰ ਦੇਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਅਤੇ ਕਈ ਵੀਰ ਮੇਰੇ ਕਮੈਂਟ ਵੀ ਕਰ ਰਹੇ ਨੇ ਕਿ ਜੰਗੀ ਦਮਾਲੇ ਦੀ ਫੁੱਲ ਵੀਡੀਓ ਲੈ ਕੇ ਆਓ, ਅਤੇ ਅੱਜ ਸਪੈਸ਼ਲ ਉਹਨਾਂ ਵੀਰਾਂ ਲਈ ਅਤੇ ਜਿਹੜੇ ਜੰਗੀ ਦਮਾਲਾ ਸਿੱਖਣਾ ਚਾਹੁੰਦੇ ਨੇ ਉਹਨਾਂ ਵੀਰਾਂ ਲਈ ਅੱਜ ਮੈਂ ਇਹ ਵੀਡੀਓ ਲੈ ਕੇ ਆਇਆ ਵਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਬਿਲਕੁਲ ਨਾ ਕਰਿਓ। ਮੈਂ ਹੋਪ ਕਰਦਾ ਤੁਹਾਨੂੰ ਇਹ ਵੀਡੀਓ ਬੜੀ ਪਸੰਦ ਆਵੇਗੀ ਅਤੇ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲੇਗਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿ ਜਿਹੜਾ ਆਪਾਂ ਦਮਾਲੇ ਦਾ ਬੇਸ ਸਜਾਉਣਾ ਵਾ, ਜਿਹਨੂੰ ਆਪਾਂ ਬੁੰਗਾ ਵੀ ਕਹਿ ਦਿੰਦੇ ਹੋ, ਆਪਾਂ ਕਿਸ ਤਰ੍ਹਾਂ ਸਜਾਉਣਾ ਵਾ। ਉਹਦੇ ਲਈ ਆਪਾਂ ਕੀ ਕਰਨਾ ਕਿ ਜਿਹੜੇ ਸਾਡੇ ਵਾਲ ਹੋਣਗੇ ਸਾਰਿਆਂ ਨੂੰ ਅੱਗੇ ਕਰਕੇ ਖਿਲਾਰ ਲੈਣਾ ਵਾ। ਮਤਲਬ ਕਿ ਜਿੰਨੇ ਵੀ ਵਾਲ ਆਪਾਂ ਕਰਨੇ ਹੈਗੇ ਸਾਡੇ ਉਹ ਆਪਾਂ ਅੱਗੇ ਕਰ ਲੈਣੇ ਆ। ਉਹਦੇ ਬਾਅਦ ਜਿਹੜਾ ਆਪਾਂ ਕੱਪੜਾ ਯੂਜ਼ ਕਰਨਾ ਬੇਸ ਦਾ ਬੁੰਗੇ ਦਾ, ਉਹ ਆਪਾਂ ਸਿਰ ਦੇ ਪਿੱਛੋਂ ਦੀ ਲਿਜਾ ਕੇ ਜਿੰਨੇ ਵੀ ਸਾਡੇ ਵਾਲਾਂ ਦੀ ਲੈਂਥ ਹੋਏਗੀ ਉਹ ਤੋਂ ਦੀ ਥੋੜ੍ਹਾ ਜਿਹਾ ਵੱਧ ਹੀ ਰੱਖਣਾ, ਤਾਂ ਕਿ ਸਾਡੇ ਜਿਹੜੇ ਵਾਲ ਨੇ ਚੰਗੀ ਤਰ੍ਹਾਂ ਢੱਕ ਜਾਣ। ਉਹਦੇ ਬਾਅਦ ਆਪਾਂ ਵਾਲਾਂ ਨੂੰ ਕੱਪੜੇ ਦੇ ਨਾਲ ਹੀ ਲਪੇਟ ਕੇ ਆਪਾਂ ਜੂੜਾ ਕਰ ਲੈਣਾ ਵਾ। ਜੂੜਾ ਬਿਲਕੁਲ ਸੈਂਟਰ 'ਚ ਹੋਵੇ, ਇਹ ਗੱਲ ਦਾ ਧਿਆਨ ਰੱਖਿਓ, ਨਾ ਜ਼ਿਆਦਾ ਪਿੱਛੇ ਨਾ ਜ਼ਿਆਦਾ ਅੱਗੇ, ਇਹ ਬਿਲਕੁਲ ਸੈਂਟਰ 'ਚ ਹੋਣਾ ਚਾਹੀਦਾ ਤਾਂ ਕਿ ਸਾਡੇ ਜਿਹੜੇ ਬੁੰਗੇ ਦੀ ਸ਼ੇਪ ਆ ਉਹ ਚੰਗੀ ਤਰ੍ਹਾਂ ਬਣ ਜਾਏ। ਉਹਦੇ ਬਾਅਦ ਬਾਕੀ ਕੱਪੜਾ ਆਪਾਂ ਜੂੜੇ 'ਤੇ ਲਪੇਟਦੇ ਹੋਏ ਮੱਥੇ ਵੱਲ ਨੂੰ ਆਉਣਾ ਵਾ। ਇਹ ਜਿੰਨੇ ਵੀ ਆਪਾਂ 2-3 ਵਾਲ ਮੱਥੇ ਨੂੰ ਆਪਾਂ ਲਪੇਟਾਂਗੇ ਇਹ ਆਪਾਂ ਹਲਕੇ ਹੱਥਾਂ ਨਾਲ ਰੱਖਣਾ ਵਾ, ਤਾਂ ਕਿ ਸਾਡਾ ਬੁੰਗਾ ਜਿਹੜਾ ਘੁੰਮੇ ਨਾ। ਕਈ ਵੀਰਾਂ ਦਾ ਇੱਥੇ ਕੀ ਗਲਤੀ ਕਰਦੇ ਨੇ ਕਿ ਉਹ ਜ਼ਿਆਦਾ ਖਿੱਚ ਦਿੰਦੇ ਅਤੇ ਉਹਨਾਂ ਦਾ ਬੁੰਗਾ ਜਿਹੜਾ ਹੈਗਾ ਜੂੜਾ ਉਹ ਘੁੰਮ ਜਾਂਦਾ। ਅਤੇ ਇਸ ਗਲਤੀ ਤੋਂ ਬਚਣ ਲਈ ਆਪਾਂ ਕੀ ਕਰਨਾ ਕਿ ਜਿਹੜਾ ਇੱਕ ਹੱਥ ਆਪਾਂ ਬੁੰਗੇ 'ਤੇ ਰੱਖਣਾ ਜੂੜੇ 'ਤੇ, ਅਤੇ ਦੂਜੇ ਹੱਥ ਨਾਲ ਹਲਕੇ ਹੱਥਾਂ ਨਾਲ ਜਦੋਂ ਤੱਕ ਬੁੰਗੇ ਦੀ ਜਿਹੜੀ ਜੂੜੇ ਦੀ ਜਿਹੜੀ ਪਕੜ ਹੈ ਉਹ ਸਾਡੇ ਸਿਰ ਨਾਲ ਨਹੀਂ ਹੋ ਜਾਂਦੀ ਉਦੋਂ ਤੱਕ ਆਪਾਂ ਹਲਕੇ ਹੱਥਾਂ ਨਾਲ ਹੀ ਰੱਖਣਾ। ਅਤੇ ਮੈਂ ਦਮਾਲੇ ਦਾ ਕੱਪੜਾ ਦੱਸਦਾ, ਜਿਹੜਾ ਮੈਂ ਬੁੰਗੇ ਦਾ ਕੱਪੜਾ ਯੂਜ਼ ਕਰ ਰਿਹਾ ਵਾਂ ਉਹ ਮੈਂ ਫੁੱਲ ਵੈਲ ਯੂਜ਼ ਕਰ ਰਿਹਾ ਵਾਂ। ਜਿਹੜੇ ਬੁੰਗੇ ਦੀ ਲੈਂਥ ਹੈਗੀ ਉਹ 10 ਮੀਟਰ ਹੈਗੀ ਹੈ, ਅਤੇ ਮੈਂ 5 ਮੀਟਰ ਕੱਪੜਾ ਲਿਆ ਸੀਗਾ ਅਤੇ ਉਹਦੇ ਵਿੱਚੋਂ ਦੀ ਮੈਂ 5 ਮੀਟਰ ਦੇ ਵਿੱਚੋਂ ਪਾੜਿਆ ਵਾ ਅਤੇ ਉਹਨੂੰ ਮੈਂ ਸੀਨ ਲਵਾਈ ਹੈ ਅਤੇ ਉਹ ਟੋਟਲ 10 ਮੀਟਰ ਹੋਇਆ। ਤੁਸੀਂ ਸਿੰਪਲ ਵੀ ਬਿਨਾਂ ਸੀਨ ਦੇ ਜਿਹੜਾ ਹੈਗਾ ਨੋਰਮਲ ਜਿਹੜਾ ਕੱਪੜਾ ਉਹ ਬਿਨਾਂ ਪਾੜੇ 5 ਮੀਟਰ ਵੀ ਬਣ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਠੀਕ ਹੈ ਜੀ। ਜਦੋਂ ਸਾਡੇ ਜੂੜੇ ਦੀ ਸਿਰ ਨਾਲ ਪਕੜ ਬਣ ਜੇ ਉਹਦੇ ਬਾਅਦ ਆਪਾਂ ਕੀ ਕਰਨਾ ਕਿ ਜਿਹੜਾ ਲੜ ਹੈਗਾ ਉਹਨੂੰ ਇੱਕ ਨੁੱਕਰ ਤੋਂ ਫੜ ਕੇ ਪੂਰਾ ਉੱਪਰੋਂ ਖੋਲ੍ਹ ਲੈਣਾ ਵਾ। ਇਹ ਪੂਰਾ ਚੰਗੀ ਤਰ੍ਹਾਂ ਉੱਪਰ ਨੂੰ ਖੋਲ੍ਹ ਲੈਣਾ, ਤਾਂ ਕਿ ਸਾਡੇ ਜਿਹੜੇ ਇਹਦੇ ਨਾਲ ਕੀ ਹੁੰਦਾ ਕਿ ਉੱਪਰ ਜਿਹੜੇ ਬੁੰਗੇ ਦੀ ਗੁਲਾਈ ਹੈਗੀ ਹੈ ਜਾਂ ਬੁੰਗੇ ਦੀ ਹਾਈਟ ਹੈ ਉਹ ਆਪਾਂ ਡਿਸਾਈਡ ਕਰਾਂਗੇ ਵੀ ਕਿੰਨੀ ਕੁ ਰੱਖਣੀ ਹੈ, ਅਤੇ ਇਹਦੇ ਨਾਲ ਇਹ ਹੁੰਦਾ ਕਿ ਆਪਣੇ ਬੁੰਗੇ ਦੀ ਗੁਲਾਈ ਚੰਗੀ ਬਣ ਜਾਂਦੀ ਹੈ। ਠੀਕ ਹੈ ਜੀ। ਅਤੇ ਆਪਾਂ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਕਿ ਇੱਕ ਨੁੱਕਰ 'ਤੇ ਆਪਾਂ ਖੋਲ੍ਹ ਰਹੇ ਉੱਪਰ ਤੱਕ, ਅਤੇ ਦੂਜੀ ਨੁੱਕਰ ਹੈਗੀ ਆ ਉਹ ਇੱਕ ਦੇ ਉੱਤੇ ਇੱਕ ਇਕੱਠੀ ਨਾ ਹੋ ਜਾਏ, ਅਤੇ ਇਸ ਕਰਕੇ ਉਹਨੂੰ ਆਪਾਂ ਥੋੜ੍ਹਾ ਜਿਹਾ ਉੱਚਾ ਉੱਤੇ ਕਰਦੇ ਰਹਿਣਾ ਵਾ, ਤਾਂ ਕਿ ਉਹ ਇੱਕ ਜਗ੍ਹਾ 'ਤੇ ਇਕੱਠੀ ਨਾ ਹੋਵੇ। ਠੀਕ ਹੈ ਜੀ। ਤੁਸੀਂ ਵੇਖ ਸਕਦੇ ਹੋ ਕਿੰਨੇ ਚੰਗੇ ਤਰੀਕੇ ਨਾਲ ਮੈਂ ਕਰ ਰਿਹਾ ਵਾਂ। ਤੁਸੀਂ ਸੇਮ ਇਸ ਤਰ੍ਹਾਂ ਹੀ ਕਰਨਾ ਵਾ, ਕੋਈ ਔਖੀ ਚੀਜ਼ ਨਹੀਂ ਹੈਗੀ, ਸੇਮ ਇਸ ਤਰ੍ਹਾਂ ਕਰਨਾ ਹੈ। ਠੀਕ ਹੈ ਜੀ। ਵੀਡੀਓ ਮੈਂ ਮੰਨਦਾ ਵਾਂ ਥੋੜ੍ਹੀ ਜਿਹੀ ਲੇਟ ਆ ਗਈ ਹੈ ਅਤੇ ਮੈਂ ਮਾਫੀ ਚਾਹੁੰਦਾ ਵਾਂ। ਵੀਡੀਓ ਤਾਂ ਮੈਂ ਕਾਫੀ ਦਿਨਾਂ ਦੀ ਬਣਾ ਕੇ ਰੱਖੀ ਹੋਈ ਹੈ, ਬਸ ਥੋੜ੍ਹਾ ਟਾਈਮ ਨਹੀਂ ਮਿਲ ਰਿਹਾ ਸੀ ਪਾਉਣ ਦਾ, ਥੋੜ੍ਹਾ ਜਿਹਾ ਘਰ ਦੇ ਕੰਮਾਂ ਕਰਕੇ, ਅਤੇ ਮੈਂ ਗਲਤੀ ਮੰਨਦਾ ਵਾਂ ਅਤੇ ਅੱਗੇ ਤੋਂ ਮੈਂ ਵੀਡੀਓ ਟਾਈਮ 'ਤੇ ਪਾਇਆ ਕਰਾਂਗਾ। ਠੀਕ ਹੈ ਜੀ। ਅਤੇ ਉਹਦੇ ਬਾਅਦ ਆਪਾਂ ਕੀ ਕਰਨਾ ਕਿ ਜਿਹੜੇ ਬਾਕੀ ਆਪਾਂ ਜਿਹੜੇ ਵੱਲ ਕੱਪੜੇ ਜਿਹੜਾ ਆਪਾਂ ਲਪੇਟੇ ਆ ਖੋਲ੍ਹੇ ਉੱਤੇ ਨੂੰ, ਉਹ ਅੰਦਰੋਂ ਦੀ ਸਾਰੇ ਸਿੱਧੇ ਕਰ ਲੈਣੇ। ਸਿੱਧੇ ਕਰਕੇ ਆਪਾਂ ਅੱਗੇ ਨੂੰ ਮੋੜ ਲੈਣੇ, ਤਾਂ ਕਿ ਸਾਡੇ ਜਿਹੜੇ ਬੁੰਗੇ ਦੀ ਉੱਪਰੋਂ ਗੁਲਾਈ ਚੰਗੀ ਬਣ ਜਾਵੇ। ਠੀਕ ਹੈ ਜੀ। ਤੁਸੀਂ ਜਿੰਨਾ ਬੁੰਗੇ ਦੀ ਹਾਈਟ ਰੱਖਣਾ ਚਾਹੁੰਦੇ ਹੋ ਤੁਸੀਂ ਇੱਥੇ ਡਿਸਾਈਡ ਕਰ ਸਕਦੇ ਹੋ ਕਿ ਕਿੰਨਾ ਕੁ ਤੁਸੀਂ ਉੱਚਾ ਰੱਖਣਾ ਵਾ। ਠੀਕ ਹੈ। ਜਿੰਨਾ ਕੁ ਮੈਂ ਉੱਚਾ ਰੱਖਣਾ ਸੀ ਉੱਚਾ ਮੈਂ ਰੱਖ ਲਿਆ ਵਾ। ਉਹਦੇ ਬਾਅਦ ਅਗਲਾ ਲੜ ਇਹਨਾਂ ਦੇ ਉੱਤੇ ਹੀ ਰੱਖਣਾ ਵਾ, ਤਾਂ ਕਿ ਇਹ ਟਾਈਟ ਹੋ ਜਾਏ, ਇਹ ਖੁੱਲ੍ਹੇ ਨਾ। ਠੀਕ ਹੈ ਜੀ। ਜਿਸ ਤਰ੍ਹਾਂ ਮੈਂ ਕਰ ਰਿਹਾ ਵਾ ਤੁਸੀਂ ਇਸ ਤਰ੍ਹਾਂ ਹੀ ਕਰਨਾ ਵਾ ਸੇਮ। ਤੁਸੀਂ ਵੇਖ ਸਕਦੇ ਹੋ ਕਿੰਨੇ ਤਰੀਕੇ ਨਾਲ ਸਾਡਾ ਉੱਪਰੋਂ ਦੀ ਗੁਲਾਈ ਆ ਗਈ ਹੈ ਬੁੰਗੇ ਦੀ, ਅਤੇ ਬਿਲਕੁਲ ਸਿੱਧੇ ਤਰੀਕੇ ਨਾਲ ਸਾਡਾ ਬੁੰਗਾ ਸਾਹਿਬ ਜਿਹੜਾ ਹੈਗਾ ਆਪਾਂ ਬਣਾ ਰਹੇ ਹਾਂ। ਅਤੇ ਬਾਕੀ ਚੰਗੀ ਤਰ੍ਹਾਂ ਆਪਾਂ ਜਿਹੜਾ ਵੀ ਕੱਪੜਾ ਮੋੜਿਆ ਸੀ ਉਹਨੂੰ ਆਪਾਂ ਢੱਕ ਲੈਣਾ ਚੰਗੀ ਤਰ੍ਹਾਂ। ਤੁਸੀਂ ਵੇਖੋ ਮੈਂ ਕਿਸ ਤਰ੍ਹਾਂ ਕਰ ਰਿਹਾ ਵਾਂ, ਸੇਮ ਇਸ ਤਰ੍ਹਾਂ ਹੀ ਕਰਨਾ ਹੈ। ਅਤੇ ਅਗਲਾ ਲੜ ਜਿਹੜਾ ਹੈਗਾ ਆਪਾਂ ਕੰਨ ਨੂੰ ਢਕਾਂਗੇ, ਪਿੱਛੋਂ ਦੀ ਲਿਜਾ ਕੇ ਉੱਪਰੋਂ ਦੀ ਕੰਨ ਢਕਣਾ ਜੀ ਆਪਾਂ, ਜਿਸ ਤਰ੍ਹਾਂ ਮੈਂ ਢੱਕ ਰਿਹਾ ਤੁਸੀਂ ਸੇਮ ਤਰ੍ਹਾਂ ਰੱਖਣਾ। ਜ਼ਿਆਦਾ ਅੱਖ ਦੇ ਲਾਗੇ ਨਹੀਂ ਰੱਖਣਾ, ਨਾ ਜ਼ਿਆਦਾ ਕੰਨ ਢਕਣਾ, ਅੱਧਾ ਹੀ ਕੰਨ ਢਕਾਂਗੇ ਤਾਂ ਕਿ ਸਾਡਾ ਕੰਨ ਬਾਅਦ 'ਚ ਦਰਦ ਨਾ ਹੋਵੇ। ਠੀਕ ਹੈ ਜੀ। ਜਿੰਨਾ ਮੈਂ ਦੂਜੇ ਪਾਸੇ ਨੂੰ ਢੱਕਿਆ ਸੀ ਕੰਨ, 'ਤੇ ਇੱਧਰਲੇ ਪਾਸੇ ਵੀ ਉਨਾ ਹੀ ਰੱਖਣਾ ਵਾ, ਅਤੇ ਉੱਚਾ ਵੀ ਉਨਾ ਹੀ ਰੱਖਣਾ ਜਿੰਨਾ ਪਰਲੇ ਪਾਸੇ ਦਾ ਉੱਚਾ ਰੱਖਿਆ ਹੋਇਆ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਕਰ ਰਿਹਾ ਮੈਂ, ਸੇਮ ਇਸ ਤਰ੍ਹਾਂ ਹੀ ਕਰਨਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ, ਜਿਹੜੇ ਚੈਨਲ 'ਤੇ ਨਵੇਂ ਨੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ, ਅਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਆਪਣੇ ਯਾਰਾਂ ਦੋਸਤਾਂ 'ਚ, ਜਿਨ੍ਹਾਂ ਨੂੰ ਲੋੜ ਹੈਗੀ ਹੈ ਕਿ ਦਮਾਲਾ ਤੁਸੀਂ ਚਾਹੁੰਦੇ ਹੋ ਕਿ ਉਹ ਸਿੱਖੇ, ਅਤੇ ਉਹਨਾਂ ਤੱਕ ਸ਼ੇਅਰ ਜ਼ਰੂਰ ਵੀਡੀਓ ਪਹੁੰਚਾਇਓ। ਉਹਦੇ ਬਾਅਦ ਆਪਾਂ ਬਾਕੀ ਜਿਹੜੇ ਲੜ ਹੈਗੇ ਆਪਾਂ ਚੰਗੀ ਤਰੀਕੇ ਨਾਲ ਲਪੇਟ ਲੈਣੇ ਆ, ਬਿਲਕੁਲ ਟਾਈਟ ਕਰਦੇ ਹੋਏ ਆਪਾਂ ਲਪੇਟਣੇ ਸਾਫ਼ ਤਰੀਕੇ ਨਾਲ। ਜਿੰਨਾ ਸਾਡਾ ਬੁੰਗਾ ਚੰਗਾ ਵੱਜਿਆ ਜਾਵੇਗਾ ਉਨਾ ਹੀ ਸਾਡਾ ਦਮਾਲਾ ਸੋਹਣਾ ਲੱਗੇਗਾ। ਠੀਕ ਹੈ ਜੀ। ਕਿਉਂਕਿ ਮੇਨ ਹੀ ਸਾਡਾ ਬੁੰਗਾ ਹੁੰਦਾ ਦਮਾਲੇ ਦੀ ਸ਼ੇਪ ਲਈ, ਜੇ ਬੁੰਗੇ ਦੀ ਸ਼ੇਪ ਹੀ ਚੰਗੀ ਨਹੀਂ ਆਏਗੀ ਤਾਂ ਦਮਾਲਾ ਨਹੀਂ ਵੱਜਿਆ ਜਾਵੇਗਾ। ਠੀਕ ਹੈ ਜੀ। ਤੁਸੀਂ ਇਹ ਧਿਆਨ ਰੱਖਿਓ ਕਿ ਆਪਾਂ ਬੁੰਗੇ 'ਤੇ ਜ਼ਿਆਦਾ ਪ੍ਰੈਕਟਿਸ ਕਰਨੀ ਹੈ।
ਇੱਕ ਲੜ ਆਪਾਂ ਜਿਤਨਾ ਚੰਨ ਬਣਾਉਂਦੇ ਆ ਆਪਾਂ ਜਿਹੜਾ ਬੁੰਗੇ ਦਾ, ਉਸ ਤਰ੍ਹਾਂ ਹੀ ਆਪਾਂ ਦਮਾਲੇ ਦਾ ਜਦੋਂ ਚੰਨ ਬਣਾਉਂਦੇ ਆ ਉਸ ਤਰ੍ਹਾਂ ਹੀ ਆਪਾਂ ਲਾਉਣਾ ਵਾ। ਅਤੇ ਜਿਹੜਾ ਆਖਰੀ ਲੜ ਹੈਗਾ ਉਹਨੂੰ ਆਪਾਂ ਇਸ ਤਰ੍ਹਾਂ ਲਾ ਕੇ ਬਿਲਕੁਲ ਪਿੱਛੇ ਕੋਈ ਵੀ ਲੜ ਹੋਵੇਗਾ ਉਹ 'ਚ ਆਪਾਂ ਲਟਕਾ ਦੇਣਾ, ਫਸਾ ਦੇਣਾ, ਤਾਂ ਕਿ ਉਹ ਟਾਈਟ ਹੋ ਕੇ ਖੁੱਲੇ ਨਾ ਬਾਅਦ 'ਚ। ਤੁਸੀਂ ਵੇਖ ਸਕਦੇ ਹੋ ਕਿੰਨੇ ਚੰਗੇ ਤਰੀਕੇ ਨਾਲ ਸਾਡਾ ਬੁੰਗਾ ਤਿਆਰ ਹੋ ਚੁੱਕਿਆ ਹੈ। ਤੁਸੀਂ ਵੇਖੋ ਕਿੰਨੀ ਚੰਗੀ ਤਰੀਕੇ ਨਾਲ ਸਾਡੀ ਉੱਪਰੋਂ ਵੀ ਗੁਲਾਈ ਆ ਗਈ ਹੈ ਅਤੇ ਪਿੱਛੋਂ ਵੀ ਗੁਲਾਈ ਆ ਗਈ ਹੈ, ਤੁਸੀਂ ਵੇਖ ਸਕਦੇ ਹੋ। ਉਹਦੇ ਬਾਅਦ ਆਪਾਂ ਕੀ ਕਰਨਾ ਕਿ ਜਿਹੜਾ ਆਪਾਂ ਅਗਲਾ ਦਮਾਲੇ ਦਾ ਕੱਪੜਾ ਯੂਜ਼ ਕਰਨਾ, ਉਹ ਮੈਂ ਤੁਹਾਨੂੰ ਦੱਸਾਂ ਕਿ ਇਹ ਟਸ਼ਰ ਦਾ ਕੱਪੜਾ ਯੂਜ਼ ਕਰ ਰਿਹਾ ਮੈਂ। ਇਹ ਸਪੈਸ਼ਲ ਦਮਾਲੇ ਲਈ ਹੁੰਦਾ ਵਾ। ਅਤੇ ਉਹਦਾ ਇੱਕ ਕੋਨਾ ਫੜ ਕੇ ਆਪਾਂ ਸਿਰ ਦੇ ਪਿੱਛੋਂ ਦੀ ਲਿਜਾ ਕੇ ਇੱਕ ਕੋਨਾ ਆਪਾਂ ਉੱਪਰ ਸਿਰ ਦੇ ਰੱਖਣਾ ਢੱਕ ਕੇ, ਅਤੇ ਪਰਲੇ ਪਾਸੇ ਨੂੰ ਰੱਖ ਕੇ ਅਗਲਾ ਲੜ ਉਹਦੇ ਉੱਤੇ ਰੱਖਣਾ ਵਾ, ਤਾਂ ਕਿ ਜਿਹੜਾ ਲੜ ਹੈਗਾ ਉਹ ਖੁੱਲੇ ਨਾ, ਖਿਸਕੇ ਨਾ। ਠੀਕ ਹੈ ਜੀ, ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਇਹਦੀ ਲੈਂਥ ਮੈਂ ਤੁਹਾਨੂੰ ਦੱਸਾਂ ਕਿ ਇਹ 8 ਮੀਟਰ ਹੈਗੀ ਹੈ। ਇਹ ਮੈਂ ਪਾੜਿਆ ਨਹੀਂ ਹੈਗਾ, ਇਹ ਸਪੈਸ਼ਲ ਇਸ ਤਰ੍ਹਾਂ ਹੀ ਬਣ ਕੇ ਆਉਂਦਾ ਵਾ। ਇਹਦਾ ਬਰ ਛੋਟਾ ਹੁੰਦਾ। ਤੁਸੀਂ ਇਹ ਕੋਈ ਵੀ ਪੱਗਾਂ ਦੀ ਸ਼ੋਪ 'ਤੇ ਜਾ ਕੇ ਯੂਜ਼ ਕਰ ਸਕਦੇ ਹੋ, ਮਤਲਬ ਆਪਣਾ ਲੈ ਸਕਦੇ ਹੋ। ਤੁਸੀਂ ਕੋਈ ਵੀ ਇਹ ਪੱਗਾਂ ਦੀ ਸ਼ੋਪ 'ਤੇ ਜਾ ਕੇ ਲੈ ਸਕਦੇ ਹੋ। ਉਹਦੇ ਬਾਅਦ ਅਗਲਾ ਲੜ ਜਿਹੜਾ ਹੈਗਾ ਆਪਾਂ ਜਿਹੜਾ ਸਿਰ ਢਕਣਾ ਵਾ, ਉਹ ਆਪਾਂ ਅਗਲੇ ਲੜ ਤੋਂ ਪਿੱਛੋਂ ਆਪਣਾ ਅੱਗੋਂ ਦੀ ਪਿੱਛੇ ਢਕਣਾ ਵਾ। ਬੁੰਗੇ 'ਚ ਆਪਾਂ ਕੀ ਕੀਤਾ ਸੀਗਾ ਕਿ ਪਿੱਛੋਂ ਦੀ ਅੱਗੇ ਕੀਤਾ ਸੀਗਾ। ਇਹਨੂੰ ਵੀ ਆਪਾਂ ਅੱਗੇ ਕਰ ਸਕਦੇ ਹਾਂ, ਪਰ ਅੱਗੇ ਕਈ ਵਾਰੀ ਸਫਾਈ ਜ਼ਿਆਦਾ ਨਹੀਂ ਆਉਂਦੀ, ਇਸ ਕਰਕੇ ਆਪਾਂ ਪਿੱਛੇ ਕੀਤਾ ਵਾ। ਅਤੇ ਪਿੱਛੋਂ ਦੀ ਕੱਸ ਕੇ ਟਾਈਟ ਕਰਕੇ ਆਪਾਂ ਅਗਲਾ ਲੜ ਪਿੱਛੋਂ ਦੀ ਘੁਮਾ ਕੇ ਰੱਖਣਾ ਵਾ, ਅੱਖ ਦੇ ਲਾਗੇ ਜ਼ਿਆਦਾ ਨਹੀਂ ਰੱਖਣਾ, ਕੰਨ ਪੂਰਾ ਢੱਕ ਦੇਣਾ ਵਾ। ਜਿਸ ਤਰ੍ਹਾਂ ਮੈਂ ਕਰ ਰਿਹਾ ਤੁਸੀਂ ਇਸ ਤਰ੍ਹਾਂ ਹੀ ਕਰਨਾ ਹੈ। ਇੱਕ ਇੱਕ ਪੱਲਾ ਜਿਹੜਾ ਹੈਗਾ ਆਪਾਂ ਕੰਨ ਦੇ ਉੱਪਰੋਂ ਦੀ ਲੈ ਜਾਵਾਂਗੇ। ਇਹ ਗੱਲ ਦਾ ਧਿਆਨ ਰੱਖਿਓ ਕਿ ਜਿੰਨਾ ਮੈਂ ਉਸ ਅੱਖ 'ਤੇ ਰੱਖਿਆ ਸੀਗਾ, ਇੱਧਰਲੇ ਪਾਸੇ ਵੀ ਉਨਾ ਹੀ ਆਪਾਂ ਗੈਪ ਰੱਖਣਾ ਵਾ, ਜ਼ਿਆਦਾ ਉੱਚਾ ਨੀਵਾਂ ਨਹੀਂ ਕਰਨਾ। ਅਤੇ ਉੱਪਰੋਂ ਵੀ ਇਸ ਤਰ੍ਹਾਂ ਹੀ ਕਰਨਾ ਕਿ ਦੂਜੇ ਪਾਸੋਂ ਜਿੰਨਾ ਕੁ ਮੈਂ ਰੱਖਿਆ ਉੱਚਾ, ਉਨਾ ਹੀ ਇੱਧਰਲੇ ਪਾਸੇ ਉੱਚਾ ਰੱਖਣਾ। ਦੋਵੇਂ ਪਾਸੇ ਬਰਾਬਰ ਹੀ ਕੰਮ ਹੋਵੇ ਤਾਂ ਹੀ ਸੋਹਣਾ ਲੱਗਦਾ ਵਾ। ਉਹਦੇ ਬਾਅਦ ਆਪਾਂ ਇੱਕ ਲੜ ਜਿਹੜਾ ਪਿੱਛੋਂ ਦੀ ਟਾਈਟ ਕਰਦੇ, ਜਿੰਨਾ ਕੁ ਆਪਾਂ ਉੱਚਾ ਰੱਖਾਂਗੇ, ਜਿੰਨਾ ਆਪਾਂ ਉੱਚਾ ਰੱਖਾਂਗੇ ਉਨਾ ਵਧੀਆ ਰਹਿਣਾ ਵਾ। ਠੀਕ ਹੈ ਜੀ, ਉਨੀ ਹੀ ਪਿੱਛੋਂ ਸਫਾਈ ਆਉਣੀ ਹੈ, ਕਿਉਂਕਿ ਅੱਗੋਂ ਦੀ ਮੇਨ ਸਫਾਈ ਵੇਖਦੇ ਹੋਏ ਪਿੱਛੋਂ ਵੀ ਆਪਾਂ ਸਫਾਈ ਵੇਖਣੀ ਹੈ। ਠੀਕ ਹੈ ਜੀ, ਜਿਸ ਤਰ੍ਹਾਂ ਆਪਾਂ ਚੰਨ ਬਣਾਉਂਦੇ ਹਾਂ ਆਪਣਾ ਦਮਾਲੇ ਦਾ, ਉਸ ਤਰ੍ਹਾਂ ਹੀ ਆਪਾਂ ਇਹਨੂੰ ਵੀ ਬਣਾਉਣਾ ਵਾ। ਠੀਕ ਹੈ ਜੀ, ਕੰਨ ਦੇ ਲਾਗੋਂ ਆਪਾਂ ਮੋੜਨਾ ਥੋੜ੍ਹਾ ਜਿਹਾ ਵੱਟ ਪਾ ਕੇ, ਆਈਬ੍ਰੋਜ਼ ਦੇ ਲਾਗੇ ਆਪਾਂ ਰੱਖਣਾ ਵਾ ਬਰਵੱਟਿਆਂ ਦੇ। ਠੀਕ ਹੈ ਜੀ, ਇਹ ਤੁਸੀਂ ਦਿੱਕਤ ਨਾ ਲਿਓ, ਬਾਅਦ 'ਚ ਇਹ ਖਿਸਕ ਕੇ ਉੱਪਰ ਹੋ ਜਾਂਦਾ, ਇਸ ਕਰਕੇ ਮੈਂ ਜ਼ਿਆਦਾ ਲਾਗੇ ਰੱਖਿਆ ਵਾ ਕਿ ਇਹ ਬਾਅਦ 'ਚ ਜ਼ਿਆਦਾ ਉੱਚਾ ਨਾ ਹੋ ਜੇ। ਦੂਜਾ ਲੜ ਵੀ ਇਤਨਾ ਹੀ ਰੱਖਣਾ ਵਾ, ਜਿੰਨਾ ਆਪਾਂ ਪਿੱਛੇ ਲੜ ਰੱਖਿਆ ਸੀਗਾ ਉਹ ਤੋਂ ਥੋੜ੍ਹਾ ਜਿਹਾ ਨੀਵਾਂ ਰੱਖਣਾ। ਉੱਥੋਂ ਜੀ ਥੋੜ੍ਹਾ ਨੀਵਾਂ ਰੱਖ ਕੇ ਉਹਦੇ ਬਾਅਦ ਆਪਾਂ ਕੀ ਕਰਨਾ ਕਿ ਥੋੜ੍ਹਾ ਜਿਹਾ ਉੱਚਾ ਕੰਨ ਦੇ ਲਾਗੇ ਆਪਾਂ ਮੋੜ ਲੈਣਾ। ਜਿੱਦਾਂ ਕੰਨ ਹੈ ਮੇਰਾ, ਕੰਨ ਦੇ ਲਾਗੋਂ ਦੀ ਆਪਾਂ ਬਿਲਕੁਲ ਮੋੜਨਾ ਹੈ, ਵੱਟ ਪਾ ਕੇ ਥੋੜ੍ਹਾ ਜਿਹਾ। ਤੁਸੀਂ ਵੇਖੋ ਮੈਂ ਕਿਸ ਤਰ੍ਹਾਂ ਕਰ ਰਿਹਾ ਵਾਂ। ਇਹਦੇ 'ਚ ਵੀ ਆਪਾਂ ਥੋੜ੍ਹਾ ਜਿਹਾ ਵੱਟ ਪਾ ਲਾਂਗੇ। ਇਹਨੂੰ ਆਪਾਂ ਟਾਈਟ ਕਰਕੇ ਰੱਖਣਾ ਵਾ ਤਾਂ ਕਿ ਇਹ ਬਾਅਦ 'ਚ ਖੁੱਲੇ ਨਾ। ਜਿੰਨੀ ਸ਼ੇਪ ਆਪਾਂ ਦੂਜੇ ਪਾਸੇ ਰੱਖੀ ਹੈ ਉਨੀ ਹੀ ਆਪਾਂ ਉੱਚਾ ਇੱਧਰ ਰੱਖਣਾ, ਇੱਧਰਲੇ ਪਾਸੇ। ਠੀਕ ਹੈ ਜੀ, ਹੁਣ ਆਪਾਂ ਸ਼ਸਤਰ ਲਾਵਾਂਗੇ। ਸ਼ਸਤਰ ਨੂੰ ਮੈਂ ਤੁਹਾਨੂੰ ਦੱਸਾਂ, ਜਿਹੜਾ ਹੁਣ ਮੈਂ ਜਾਲੀ ਲਾਉਣ ਲੱਗਾ ਵਾਂ, ਜਿਹਨੂੰ ਆਪਾਂ ਸੰਜੋਗ ਵੀ ਕਹਿ ਦਿੰਦੇ ਹਾਂ। ਇਹ ਤੁਹਾਨੂੰ ਕੋਈ ਵੀ ਸ਼ਸਤਰਾਂ ਦੀ ਸ਼ੋਪ 'ਤੇ ਮਿਲ ਜੇਗੀ। ਠੀਕ ਹੈ ਜੀ, ਤੁਸੀਂ ਉਹਨੂੰ ਕਹਿ ਸਕਦੇ ਹੋ ਕਿ ਮੈਨੂੰ ਜਾਲੀ ਚਾਹੀਦੀ ਹੈ, ਜਾਂ ਸੰਜੋਗ ਇਹਦਾ ਨਾਮ ਹੈਗਾ, ਸੰਜੋਗ ਆਪਾਂ ਕਹਿ ਸਕਦੇ ਹਾਂ। ਇਹਨੂੰ ਮੈਂ ਡੋਰੀ ਨਾਲ ਬੰਨਿਆ ਹੋਇਆ, ਤੁਸੀਂ ਵੀ ਇਸ ਤਰ੍ਹਾਂ ਬੰਨ੍ਹ ਸਕਦੇ ਹੋ। ਅਤੇ ਇਹਨੂੰ ਬਿਲਕੁਲ ਆਪਾਂ ਸੈਂਟਰ 'ਚ ਲਾਉਣਾ ਵਾ, ਥੋੜ੍ਹਾ ਜਿਹਾ ਉੱਚਾ ਕਰਕੇ ਲਾਉਣਾ ਵਾ, ਤਾਂ ਕਿ ਇਹ ਬਾਅਦ 'ਚ ਸਾਡੇ ਅੱਖ ਦੇ ਅੱਗੇ ਡਿੱਗੇ ਨਾ। ਠੀਕ ਹੈ ਜੀ, ਇਹਨੂੰ ਬਿਲਕੁਲ ਕੱਸ ਕੇ ਲਾਉਣਾ ਵਾ ਤਾਂ ਕਿ ਇਹ ਡਿੱਗੇ ਨਾ। 2-3 ਗੰਢਾ ਮਾਰ ਲਿਓ ਪਿੱਛੇ ਟਾਈਟ ਕਰਕੇ, ਬਿਲਕੁਲ ਸੈਂਟਰ 'ਚ ਲਾਉਣਾ ਵਾ, ਟੇਢਾ ਨਾ ਹੋਵੇ। ਅਤੇ ਅਗਲਾ ਪੱਲਾ ਜਿਹੜਾ ਹੈਗਾ ਆਪਾਂ ਡੋਰੀ ਢੱਕਦੇ ਹੋਏ ਲਾਉਣਾ ਵਾ। ਤੁਸੀਂ ਵੇਖੋ ਮੈਂ ਕਿਸ ਤਰ੍ਹਾਂ ਲਾ ਰਿਹਾ ਵਾਂ, ਸੇਮ ਇਸ ਤਰ੍ਹਾਂ ਹੀ ਲਾਉਣਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਿਲਕੁਲ ਧਿਆਨ ਨਾਲ ਦੇਖਿਓ। ਕਈ ਵਾਰ ਮੈਂ ਬੋਲ ਕੇ ਨਹੀਂ ਸਮਝਾ ਪਾਉਂਦਾ, ਵੀਡੀਓ ਤੁਸੀਂ ਵੇਖ ਕੇ ਸਮਝ ਸਕਦੇ ਹੋ ਚੀਜ਼। ਤੁਸੀਂ ਵੇਖੋ ਕਿੰਨੀ ਸੋਹਣੀ ਸ਼ੇਪ ਆਉਣ ਲੱਗੀ ਸਾਡੇ ਦਮਾਲੇ ਦੀ। ਹੁਣ ਬਾਕੀ ਜਿਹੜੇ ਵੱਟ ਹੈਗੇ ਆਪਾਂ ਹੱਥਾਂ ਨਾਲ ਪਾ ਸਕਦੇ ਹਾਂ। ਜਿਹੜੀ ਬਚੀ ਕੁਚੀ ਸਾਡੀ ਜਿਹੜੀ ਤੁਹਾਨੂੰ ਲੱਗਦਾ ਕਿ ਇੱਥੇ ਦਿੱਕਤ ਆ ਰਹੀ ਹੈ, ਤਾਂ ਆਪਾਂ ਹੱਥ ਨਾਲ ਸੈੱਟ ਕਰ ਲਾਂਗੇ। ਉਹਦੇ ਬਾਅਦ ਆਪਾਂ ਖੰਡਾ ਲਾਵਾਂਗੇ, ਜਿਹਨੂੰ ਆਪਾਂ ਚੰਨ ਤੋੜਾ ਵੀ ਕਹਿ ਦਿੰਦੇ ਹਾਂ। ਇਹ ਬਿਲਕੁਲ ਸੈਂਟਰ 'ਚ ਲਾਉਣਾ ਵਾ, ਜਾਲੀ ਦੇ ਥੋੜ੍ਹਾ ਜਿਹਾ ਉੱਚਾ ਕਰਕੇ ਲਾਉਣਾ ਵਾ। ਜਿੱਥੇ ਸਾਡੀ ਜਾਲੀ ਦੀ ਡੋਰੀ ਵੱਜੀ ਸੀਗੀ ਉੱਥੋਂ ਦੀ ਆਪਾਂ ਸ਼ੁਰੂ ਕਰਨਾ, ਅਤੇ ਸਿਰ ਦੇ ਪਿੱਛੋਂ ਦੀ ਲਿਜਾ ਕੇ ਜਿੰਨਾ ਕੁ ਹੱਥ ਆਪਾਂ ਬਿਲਕੁਲ ਥੱਲੇ ਰੱਖਾਂਗੇ, ਅਤੇ ਖੰਡੇ ਨੂੰ ਇੱਕ ਜਿਹੜਾ ਡੋਰੀ ਆ ਖੰਡੇ ਦੇ ਵਿੱਚੋਂ ਦੀ ਪਿੱਛੋਂ ਦੀ ਲੈ ਕੇ ਜਾਵਾਂਗੇ, ਤਾਂ ਕਿ ਸਾਡਾ ਖੰਡਾ ਬਿਲਕੁਲ ਟਾਈਟ ਰਵੇ। ਅਤੇ ਅਗਲੀ ਜਿਹੜੀ ਡੋਰੀ ਆ ਉਹਦੇ ਵਿੱਚੋਂ ਦੀ ਕੱਟ ਦੇਣੀ ਹੈ, ਤਾਂ ਕਿ ਇਹ ਆਪਾਂ ਕੱਸ ਦੇਵਾਂਗੇ ਅਤੇ ਟਾਈਟ ਹੋ ਜਾਏਗੀ, ਅਤੇ ਖੰਡਾ ਸਾਡਾ ਹਿੱਲੇਗਾ ਨਹੀਂ ਕਿਤੇ। ਅਤੇ ਕੋਈ ਪਿੰਨ ਲਾਉਣ ਦੀ ਲੋੜ ਨਹੀਂ ਪੈਣੀ। ਕਈ ਵੀਰ ਇੱਥੇ ਪਿੰਨ ਲਾਉਂਦੇ ਨੇ, ਅਤੇ ਇਹ ਤੁਸੀਂ ਤਰੀਕਾ ਅਪਣਾਓਗੇ ਤੁਹਾਨੂੰ ਪਿੰਨ ਲਾਉਣ ਦੀ ਲੋੜ ਨਹੀਂ ਪੈਣੀ। ਮੈਂ ਮਾਫੀ ਚਾਹੁੰਦਾ ਹਾਂ ਕਿ ਵੀਡੀਓ ਥੋੜੀ ਲੇਟ ਹੋ ਗਈ ਸੀ। ਵੀਡੀਓ ਤਾਂ ਕਾਫੀ ਟਾਈਮ ਦੀ ਬਣਾ ਰੱਖੀ ਹੈ ਮੈਂ ਬਾਰ-ਬਾਰ ਕਹਿ ਰਿਹਾ ਵਾਂ, ਮੈਨੂੰ ਮਾਫੀ ਦਿਓ। ਮੈਂ ਅੱਗੇ ਤੋਂ ਯਾਦ ਰੱਖਾਂਗਾ ਕਿ ਵੀ ਮੈਂ ਚੰਗੇ ਟਾਈਮ ਸਿਰ ਬਣਾਵਾਂਗਾ, ਕਿਉਂਕਿ ਮੈਂ ਥੋੜਾ ਬਿਜ਼ੀ ਚੱਲ ਰਿਹਾ ਸੀਗਾ।
ਥੋੜ੍ਹੇ ਮੇਰੇ ਪੇਪਰ ਵੀ ਸੀਗੇ ਥੋੜ੍ਹੇ ਬਹੁਤ, ਤਾਂ ਕਰਕੇ ਮੈਂ ਥੋੜ੍ਹਾ ਬਿਜ਼ੀ ਸੀਗਾ। ਅਤੇ ਅਗਲਾ ਲੜ ਆਪਾਂ ਕੀ ਕਰਨਾ ਕਿ ਅਗਲਾ ਜਿਹੜਾ ਆਪਾਂ ਡੋਰੀ ਦਾ ਵੱਲ ਰੱਖਣਾ ਉਹ ਖੰਡੇ ਦੇ ਵਿੱਚੋਂ ਦੀ ਰੱਖਣਾ, ਜਿਸ ਤਰ੍ਹਾਂ ਮੈਂ ਰੱਖ ਰਿਹਾ ਤੁਸੀਂ ਇਸ ਤਰ੍ਹਾਂ ਰੱਖਣਾ। ਠੀਕ ਹੈ ਜੀ, ਸੇਮ ਇਸ ਤਰ੍ਹਾਂ ਹੀ ਕਰਨਾ ਵਾ। ਇਹਨੂੰ ਵੀ ਟਾਈਟ ਕਰਕੇ ਆਪਾਂ ਕੱਸ ਕੇ ਰੱਖਣਾ, ਬਿਲਕੁਲ ਸੈਂਟਰ 'ਚ ਲਾ ਕੇ ਖੰਡਾ ਚਾਂਤੋੜਾ ਬਿਲਕੁਲ ਸੈਂਟਰ 'ਚ ਲਾਉਣਾ ਵਾ। ਅਤੇ ਅਗਲਾ ਜਿਹੜਾ ਵੱਲ ਹੈਗਾ ਡੋਰੀ ਦਾ, ਉਹ ਵੀ ਆਪਾਂ ਦੂਜਾ ਦੁਬਾਰਾ ਆਪਾਂ ਖੰਡੇ ਦੇ ਵਿੱਚੋਂ ਦੀ ਲੈ ਕੇ ਜਾਵਾਂਗੇ, ਅਤੇ ਥੋੜ੍ਹੀ ਡਬਲ ਪ੍ਰੋਟੈਕਸ਼ਨ ਹੋ ਜਾਏਗੀ ਸਾਡੀ, ਕੱਸ ਜਾਏਗਾ ਚੰਗਾ। ਅਤੇ ਅਗਲਾ ਜਿਹੜਾ ਹੈਗਾ ਉਹ ਆਪਾਂ ਖੰਡੇ ਦੇ ਉੱਤੋਂ ਦੀ ਲੈ ਕੇ ਜਾਵਾਂਗੇ ਇੱਕ। ਅਤੇ ਅਗਲੀ ਜਿਹੜੀ ਹੈਗੀ ਆਪਾਂ ਜਾਲੀ ਦੇ ਵਿੱਚੋਂ ਦੀ ਲੈ ਕੇ ਜਾਵਾਂਗੇ। ਇਹਦਾ ਗੈਪ ਸੇਮ ਹੀ ਰੱਖਿਓ, ਆਪਾਂ ਤਿੰਨ ਲੈਣਾ ਬਣਾਵਾਂਗੇ ਇਹਦੀਆਂ, 3 ਜਿਹੜੇ ਵੱਲ ਹੋਣਗੇ, ਅਤੇ ਉਹਨਾਂ ਤਿੰਨਾਂ ਵਿੱਚੋਂ ਸੇਮ ਹੀ ਜਿਹੜਾ ਹੈਗਾ ਗੈਪ ਆਵੇ। ਠੀਕ ਹੈ, ਤੁਸੀਂ ਵੇਖ ਸਕਦੇ ਹੋ ਇਹ ਬਿਲਕੁਲ ਟਾਈਟ ਹੋਣਾ ਚਾਹੀਦਾ, ਇਹ ਬਾਅਦ 'ਚ ਢਿੱਲਾ ਹੋ ਜਾਂਦਾ ਕਈ ਵਾਰ। ਇਹ ਬਿਲਕੁਲ ਟਾਈਟ ਕਰਕੇ ਕੱਸ ਕੇ ਰੱਖਿਓ ਆਪਾਂ, ਇਹਨੂੰ ਬਿਲਕੁਲ ਟਾਈਟ ਕਰਕੇ ਕੱਸ ਕੇ ਰੱਖਿਓ ਤਾਂ ਕਿ ਇਹ ਜਿਹੜਾ ਹੈਗਾ ਬਿਲਕੁਲ ਬਾਅਦ 'ਚ ਢਿੱਲਾ ਨਾ ਰਵੇ। ਅਤੇ ਬਾਕੀ ਜਿਹੜਾ ਲਾਸਟ ਲੜ ਹੈਗਾ ਉਹਨੂੰ ਆਪਾਂ ਕਿਤੇ ਡੋਰੀ 'ਚ ਫਸਾ ਦਾਂਗੇ ਵਿੱਚ, ਕਿ ਇਹ ਖੁੱਲੇ ਨਾ। ਮੇਰੀ ਥੋੜ੍ਹੀ ਤਬੀਅਤ ਵੀ ਖਰਾਬ ਹੈ, ਇਸ ਕਰਕੇ ਮੈਂ ਬੋਲ ਨਹੀਂ ਪਾ ਰਿਹਾ ਸਹੀ, ਅਤੇ ਤੁਸੀਂ ਮਾਫੀ ਚਾਹੋ ਜੇ ਅਗਰ ਮੈਂ ਥੋੜ੍ਹਾ ਬਹੁਤ ਵਿੱਚ ਵਰਡ ਥੋੜ੍ਹੇ ਮੈਂ ਗੜਬੜ ਕਰ ਰਿਹਾ ਵਾਂ। ਤੁਸੀਂ ਵੇਖ ਸਕਦੇ ਹੋ ਹਲੇ ਤੁਹਾਨੂੰ ਕੁਝ ਸਮਝ ਨਹੀਂ ਆਵੇਗੀ, ਜਦੋਂ ਮੈਂ ਇੱਕ ਲੜ ਰੱਖਾਂਗਾ ਉਹਦੇ ਉੱਤੇ ਤੁਹਾਨੂੰ ਫਿਰ ਸਮਝ ਆਵੇਗੀ ਕਿ ਮੈਂ ਕੀ ਇਹ ਡੋਰੀ ਬੰਨ੍ਹਣੀ ਹੈ। ਠੀਕ ਹੈ ਜੀ, ਤੁਸੀਂ ਸੇਮ ਇਸ ਤਰ੍ਹਾਂ ਹੀ ਰੱਖਣੀ ਹੈ। ਦੇਖ ਸਕਦੇ ਹੋ ਮੈਂ ਖੰਡਾ ਚਾਂਤੋੜਾ ਜਿਹੜਾ ਹੈਗਾ ਚੰਗੇ ਤਰੀਕੇ ਨਾਲ ਵਿੱਚ ਲਾ ਰਿਹਾ। ਠੀਕ ਹੈ ਜੀ, ਲਾ ਦਿੱਤਾ। ਉਹਦੇ ਬਾਅਦ ਆਪਾਂ ਇੱਕ ਲੜ ਜਿਹੜਾ ਅਗਲਾ ਰੱਖਾਂਗੇ ਉਹ ਆਪਾਂ ਪਿੱਛੋਂ ਦੀ ਡੋਰੀ ਢੱਕਦੇ ਹੋਏ ਰੱਖਾਂਗੇ, ਕਿਉਂਕਿ ਸਾਨੂੰ ਪਿੱਛੇ ਡੋਰੀ ਨਹੀਂ ਦਿਖਣੀ ਚਾਹੀਦੀ। ਕਈ ਵੀਰ ਇੱਥੇ ਦਿੱਕਤ ਕਰਦੇ ਨੇ ਕਿ ਪਿੱਛੋਂ ਦੀ ਉਹਨਾਂ ਦੀ ਡੋਰੀ ਕਈ ਵਾਰ ਦਿਖਦੀ ਹੈ, ਨੰਗੀ ਰਹਿ ਜਾਂਦੀ ਹੈ, ਅਤੇ ਆਪਾਂ ਉਹਨੂੰ ਢੱਕਾਂਗੇ ਚੰਗੀ ਤਰ੍ਹਾਂ। ਜਿਸ ਤਰ੍ਹਾਂ ਮੈਂ ਪੱਲਾ ਰੱਖਿਆ ਤੁਸੀਂ ਇਸ ਤਰ੍ਹਾਂ ਹੀ ਲੜ ਰੱਖਣਾ ਅਗਲਾ। ਹੁਣ ਜਿਹੜੇ ਆਪਾਂ ਲੜ ਰੱਖਣੇ ਆ ਆਪਾਂ ਉੱਚੇ ਤੋਂ ਨੀਵੇਂ ਰੱਖਣੇ ਆ। ਤੁਸੀਂ ਵੇਖੋ ਮੈਂ ਕਿਸ ਤਰ੍ਹਾਂ ਰੱਖ ਰਿਹਾ, ਸੇਮ ਇਸ ਤਰ੍ਹਾਂ ਹੀ ਕਰਨਾ, ਬਿਲਕੁਲ ਪਿੱਛੋਂ ਦੀ ਟਾਈਟ ਕਰਦੇ ਹੋਏ ਡੋਰੀ ਢੱਕਦੇ ਹੋਏ ਪਿੱਛੇ ਰੱਖਣਾ ਵਾ। ਡੋਰੀ ਬਿਲਕੁਲ ਨਹੀਂ ਦਿਖਣੀ ਚਾਹੀਦੀ, ਬਿਲਕੁਲ। ਤੁਸੀਂ ਪਿੱਛੇ ਸ਼ੀਸ਼ਾ ਵੀ ਲਾ ਕੇ ਵੇਖ ਸਕਦੇ ਹੋ, ਜੇ ਅਗਰ ਕਿਸੇ ਨੂੰ ਨਹੀਂ ਸਮਝ ਆਉਂਦੀ ਕਿ ਮੈਂ ਡੋਰੀ ਵੇਖ ਰਹੀ ਕਿ ਨਹੀਂ, ਤੁਸੀਂ ਪਿੱਛੇ ਸ਼ੀਸ਼ੇ ਦੀ ਵੀ ਹੈਲਪ ਲੈ ਸਕਦੇ ਹੋ। ਮੈਨੂੰ ਤਾਂ ਥੋੜ੍ਹੀ ਆਦਤ ਪਈ ਹੋਈ ਹੈ, ਤਾਂ ਕਰਕੇ ਮੈਨੂੰ ਲੱਗ ਜਾਂਦਾ ਪਤਾ ਕਿੱਥੇ ਕੀ ਟੱਕਣਾ ਵਾ। ਜਿਹੜੇ ਨਵੇਂ ਬੱਚੇ ਨੇ, ਜਿਹੜੇ ਨਵੇਂ ਵੀਰ ਨੇ, ਉਹ ਸ਼ੀਸ਼ੇ ਦੀ ਹੈਲਪ ਲੈ ਸਕਦੇ ਆ। ਠੀਕ ਹੈ ਜੀ, ਇਹ ਆਪਾਂ ਬਿਲਕੁਲ ਖੰਡੇ ਦੇ ਪਿੱਛੋਂ ਦੀ ਲੈ ਕੇ ਜਾਣਾ ਵਾ ਥੱਲੇ ਕੱਸਦੇ ਹੋਏ, ਕਿ ਖੰਡਾ ਸਾਡਾ ਬਾਹਰ ਦਿਖੇ, ਜਿਹਨੂੰ ਆਪਾਂ ਚਾਂਤੋੜਾ ਵੀ ਕਹਿੰਦੇ ਹਾਂ। ਠੀਕ ਹੈ ਜੀ, ਅਤੇ ਬਾਕੀ ਅਗਲਾ ਲੜ ਜਿਹੜਾ ਹੈਗਾ ਆਪਣਾ ਸੈਕਿੰਡ ਲਾਸਟ ਲੜ ਜਿਹੜਾ ਹੈਗਾ ਉਹਨੂੰ ਬਿਲਕੁਲ ਟਾਈਟ ਕਰਕੇ ਰੱਖਣਾ ਵਾ। ਉਹ ਜਿਹੜਾ ਪਹਿਲਾ ਲੜ ਲਾਇਆ ਸੀ ਉਹ ਤੋਂ ਥੋੜ੍ਹਾ ਜਿਹਾ ਨੀਵਾਂ ਰੱਖਣਾ ਟਾਈਟ ਕਰਕੇ। ਤੁਸੀਂ ਵੇਖ ਸਕਦੇ ਹੋ ਕਿ ਤੁਹਾਨੂੰ ਥੋੜ੍ਹਾ ਬਹੁਤ ਲੱਗ ਰਿਹਾ ਹੋਣਾ ਪਤਾ ਕਿ ਮੈਂ ਜਿਹੜੀ ਡੋਰੀ ਦੀ ਗੱਲ ਕਰ ਰਿਹਾ ਸੀ ਉਹ ਕਿਸ ਤਰ੍ਹਾਂ ਤੁਹਾਨੂੰ ਹੁਣ ਸਮਝ ਆ ਰਹੀ ਹੋਣੀ ਹੈ। ਠੀਕ ਹੈ ਜੀ, ਇੱਥੇ ਥੋੜ੍ਹਾ ਜਿਹਾ ਵਾਟਰ ਪਾ ਲਾਂਗੇ ਆਪਾਂ, ਥੋੜ੍ਹਾ ਟਾਈਟ ਕਰਕੇ ਰੱਖਾਂਗੇ। ਅਤੇ ਅੱਖ ਦੇ ਲਾਗੇ ਜਿੰਨਾ ਕੁ ਆਪਾਂ ਰੱਖਣਾ ਵਾ, ਅਤੇ ਪਰਲੇ ਪਾਸੇ ਵੀ ਉਨਾ ਹੀ ਰੱਖਣਾ ਵਾ, ਜ਼ਿਆਦਾ ਅੱਖ ਦੇ ਲਾਗੇ ਵੀ ਨਹੀਂ ਰੱਖਣਾ, ਥੋੜ੍ਹਾ ਹੀ ਰੱਖਣਾ ਵਾ। ਅਤੇ ਦੂਜੇ ਪਾਸੇ ਵੀ ਉਨਾ ਹੀ ਗੈਪ ਆਵੇ ਜਿੰਨਾ ਇੱਧਰਲੇ ਪਾਸੇ ਗੈਪ ਆਇਆ। ਦੋਵੇਂ ਪਾਸੇ ਸੇਮ ਆਏਗਾ ਤਾਂ ਹੀ ਦਮਾਲੇ ਦੀ ਸ਼ੇਪ ਥੋੜ੍ਹੀ ਸੋਹਣੀ ਲੱਗਣੀ ਹੈ। ਠੀਕ ਹੈ ਜੀ, ਤੁਸੀਂ ਵੇਖ ਸਕਦੇ ਹੋ ਹੁਣ ਤੁਹਾਨੂੰ ਸਮਝ ਆ ਰਹੀ ਹੋਣੀ ਕਿ ਮੈਂ ਡੋਰੀ ਦੀ ਗੱਲ ਕਰ ਰਿਹਾ ਸੀ, ਹੁਣ ਤੁਹਾਨੂੰ ਲੱਗ ਰਿਹਾ ਨਾ ਪਤਾ ਕਿ ਮੈਂ ਡੋਰੀ ਕਿਸ ਤਰ੍ਹਾਂ ਬੰਜੀ ਸੀ। ਠੀਕ ਹੈ ਜੀ, ਕੋਈ ਔਖੀ ਚੀਜ਼ ਨਹੀਂ ਹੈਗੀ, ਸੌਖੀ ਹੈ ਸਭ। ਤੁਸੀਂ ਆਪਣਾ ਪ੍ਰੈਕਟਿਸ ਕਰਦੇ ਰਹੋਗੇ। ਸਭ ਤੋਂ ਪਹਿਲਾਂ ਤੁਸੀਂ ਆਪਣੇ ਬੇਸ 'ਤੇ ਪ੍ਰੈਕਟਿਸ ਕਰਿਓ। ਜਿਹੜਾ ਅਗਲਾ ਆਪਾਂ ਲੜ ਰੱਖਿਆ ਵਾ ਉਹ ਆਪਾਂ ਉੱਤੋਂ ਦੀ ਲੈ ਕੇ ਜਾਣਾ ਵਾ। ਠੀਕ ਹੈ, ਉੱਤੋਂ ਦੀ ਲਿਜਾ ਕੇ ਪਿੱਛੇ ਆਪਾਂ ਕੋਈ ਵੀ ਜਿਹੜਾ ਆਪਾਂ ਸੈਕਿੰਡ ਲਾਸਟ ਲੜ ਰੱਖਿਆ ਸੀ ਉਹਦੇ ਵਿੱਚ ਫਸਾ ਦਾਂਗੇ। ਤੁਸੀਂ ਵੇਖ ਸਕਦੇ ਹੋ ਕਿੰਨੇ ਸੋਹਣੇ ਤਰੀਕੇ ਨਾਲ ਸਾਡਾ ਦਮਾਲਾ ਸਾਹਿਬ ਤਿਆਰ ਹੋ ਚੁੱਕਿਆ, ਜੰਗੀ ਦਮਾਲਾ, ਜਿਹਨੂੰ ਆਪਾਂ ਨਿਹੰਗ ਸਿੰਘ ਸਟਾਈਲ ਵੀ ਦਮਾਲਾ ਕਹਿ ਦਿੰਦੇ ਹਾਂ। ਤੁਸੀਂ ਪਿੱਛੋਂ ਵੀ ਦੇਖੋ ਸਾਡੀ ਜੋ ਆਪਣਾ ਡੋਰੀ ਹੈਗੀ ਉਹ ਵੀ ਢੱਕ ਗਈ ਹੈ, ਡੋਰੀ ਵੀ ਨਹੀਂ ਵੇਖ ਰਹੀ। ਅਤੇ ਬਾਕੀ ਜਿਹੜਾ ਗੈਪ ਆਪਾਂ ਮੇਨਟੇਨ ਕਰ ਲਾਂਗੇ ਡੋਰੀਆਂ 'ਚ ਜਿਹੜਾ ਸਾਡਾ ਰਹਿ ਗਿਆ ਸੀਗਾ। ਤੁਸੀਂ ਵੇਖ ਸਕਦੇ ਹੋ ਕਿੰਨੇ ਸੋਹਣੇ ਤਰੀਕੇ ਨਾਲ ਸਾਡਾ ਦਮਾਲਾ ਸਾਹਿਬ ਤਿਆਰ ਹੋ ਚੁੱਕਿਆ। ਠੀਕ ਹੈ ਜੀ, ਤੁਸੀਂ ਇਸ ਚੀਜ਼ ਦੀ ਪ੍ਰੈਕਟਿਸ ਕਰਕੇ ਤੁਸੀਂ ਇਹ ਬੰਨ ਸਕਦੇ ਹੋ। ਉਹਦੇ ਬਾਅਦ ਆਪਾਂ ਕੜਾ ਵੀ ਲਾ ਸਕਦੇ ਹਾਂ। ਕੜਾ ਅਗਰ ਜੇ ਹੈਗਾ ਤੁਹਾਡੇ ਕੋਲ ਤਾਂ ਕੜਾ ਤੁਸੀਂ ਕੋਈ ਵੀ ਸ਼ਸਤਰਾਂ ਦੀ ਸ਼ੌਪ 'ਤੇ ਜਾ ਕੇ ਕੜਾ ਵੀ ਲੈ ਸਕਦੇ ਹੋ। ਤੁਸੀਂ ਇਸ ਤਰ੍ਹਾਂ ਕੜਾ ਜਿਸ ਤਰ੍ਹਾਂ ਲਾਉਣਾ ਵਾ ਲਾ ਸਕਦੇ ਹੋ ਪਿੱਛੋਂ ਦੀ। ਇਹ ਆਪਾਂ ਟਾਈਟ ਕਰਕੇ ਲਾਉਣਾ ਵਾ ਤਾਂ ਕਿ ਇਹ ਨਿਕਲੇ ਨਾ ਪਿੱਛੇ, ਕਈ ਵਾਰ ਇਹ ਡਿੱਗ ਜਾਂਦਾ। ਬਿਲਕੁਲ ਟਾਈਟ ਕਰਕੇ ਅੰਦਰ ਇਹਨੂੰ ਬਿਠਾ ਲੈਣਾ ਚੰਗੀ ਤਰ੍ਹਾਂ। ਠੀਕ ਹੈ ਜੀ, ਉਹਦੇ ਬਾਅਦ ਜਿਹੜਾ ਆਪਾਂ ਡੋਰੀ ਲਾਈ ਸੀਗੀ, ਡੋਰੀ ਦੇ ਆਪਾਂ 2 ਵਿੱਚੋਂ ਦੀ ਗੈਪ ਕਰ ਦੇਣਾ ਵਾ ਕਿ ਥੋੜ੍ਹਾ ਹੋਰ ਸੋਹਣਾ ਲੱਗੇ ਕੰਮ। ਤੁਸੀਂ ਵੇਖ ਸਕਦੇ ਹੋ ਕਿੰਨਾ ਵਧੀਆ ਸਾਡਾ ਦਮਾਲਾ ਸਾਹਿਬ ਸੱਜ ਚੁੱਕਿਆ। ਇੱਕ ਆਪਾਂ ਝੂਮਰ ਵੀ ਲਾ ਸਕਦੇ ਹਾਂ ਇਹਦੇ 'ਚ, ਜਿਹਨੂੰ ਆਪਾਂ ਘੁੰਗਰੂ ਕਹਿ ਸਕਦੇ ਹਾਂ ਜਾਂ ਝਾਲਰ ਵੀ ਕਹਿ ਸਕਦੇ ਹਾਂ। ਉਹ ਤੁਹਾਨੂੰ ਮੈਂ ਅੱਗੇ ਦਿਖਾਵਾਂਗਾ। ਤੁਸੀਂ ਵੇਖ ਸਕਦੇ ਹੋ ਕਿੰਨੇ ਸੋਹਣੇ ਤਰੀਕੇ ਨਾਲ ਸਾਡਾ ਦਮਾਲਾ ਸਾਹਿਬ ਤਿਆਰ ਹੋ ਚੁੱਕਿਆ, ਜਿਹਨੂੰ ਆਪਾਂ ਜੰਗੀ ਦਮਾਲਾ ਵੀ ਕਹਿ ਦਿੰਦੇ ਹਾਂ।
ਵੀਡੀਓ ਬਸ ਥੋੜ੍ਹੀ ਜਿਹੀ ਰਹਿ ਗਈ ਹੈ। ਜੇ ਇੱਥੇ ਤੱਕ ਤੁਸੀਂ ਵੀਡੀਓ ਦੇਖ ਰਹੇ ਹੋ ਤੇ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਜੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਮੈਂ ਇਹ ਝੂਮਰ ਦੀ ਗੱਲ ਕਰ ਰਿਹਾ ਸੀਗਾ, ਇਹਨੂੰ ਆਪਾਂ ਝਾਲਰ ਵੀ ਕਹਿ ਦਿੰਦੇ ਹਾਂ ਜਾਂ ਇਹਨੂੰ ਘੁੰਗਰੂ ਵੀ ਕਹਿ ਦਿੰਦੇ ਹਾਂ। ਤੇ ਤੁਸੀਂ ਇਹਨੂੰ ਇਸ ਤਰ੍ਹਾਂ ਲਾ ਸਕਦੇ ਹੋ ਕੜੇ ਦੇ ਵਿੱਚੋਂ ਦੀ ਫਸਾ ਕੇ, ਤਾਂ ਕਿ ਇਹ ਬਾਹਰ ਨਿਕਲੇ ਨਾ। ਠੀਕ ਹੈ ਜੀ। ਤੇ ਇਹ ਸਾਡੇ ਜੰਗੀ ਦਮਾਲੇ ਦੀ ਵੀਡੀਓ ਸੀਗੀ। ਜੇ ਤੁਸੀਂ ਇੱਥੇ ਤੱਕ ਵੀਡੀਓ ਵੇਖ ਰਹੇ ਹੋ ਤੇ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ। ਤੇ ਇੱਥੇ ਤੱਕ ਆਪ ਜੀ ਦਾ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।